नानक आखे नानक आखे रहा नानक आखे रहा नानक आखे क्या था
रहा है होर गल्ला होर गल्ला शैता सच्चे सर में बोहरा सच्चे सर में बाहरा अगे लहना दाग अगे लहना दाग अकल हे अकल ना आखिया अकल गवाईया बाद अकल गवाईया अकली साहिब सेविया अकली पाई मान अकली पाई मान
पड़के बुझिए अकली पड़के बुझिए अकली पढ़ के बुझिए अकली की चैन अकली की नानक आखे राह एहो राह एहो होर गल्ला शैतान राह एहो एक दूजी भाव लख होए लख होवे लख बीस लख लख गेड़ा अखिए एक नाम जगदीश एतरा है रहो एहो इतरा है बुत बवड़िया चढ़ी है रहो एहो चढ़ी है इतरा है बुत बवड़िया चढ़ी है होए इक्कीस रहो एहो और गल्ला शैतान नानक आखे पढ़ पढ़ गड्डी लगी है और गल्ला पढ़ पढ़ गड्डी लगी है पढ़ पढ़ भरी है साथ पढ़ पढ़ भरिए साथ पढ़ पढ़ भेड़ी पाइए पढ़ पढ़ गड़िए खात पढ़िए जेते बरस बरस पढ़िए जेते मास पढ़िए जेती और जा जेते सास नानक लेखे एक गल नानक आखे रहो एहो नानक लेखे एक गल होर हो में और गल्ला शैतान होर हम मैं मन
मन ऐसा लेखा तू की पढ़िया नानक आखे मन ऐसा लेखा तू की पढ़िया खेती जिनकी उजड़े अकल पढ़ाई सियानुप मत बुद्धि जेड़ी जीवन का हिस्सा है मनुख इस दी लोड़ प्रतीत करता है एहो कारण है जरा बच्चा वड्डा हुंदा है इनू किसी स्कूल पढ़ने पा दे हुण ते जन्म तो पहला ही दाखले हो जाते हैं बच्चे ने अजे जन्म नहीं लिया पर जन्म लेना है दाखला पहला करा दिया मत वक्त सिर दाखला ना मिले आखिर स्कूल की है आखिर पाठशाला विद्यालय कॉलेज यूनिवर्सिटियां की ने क्यों बनाईया गई आज ते इन्हां मुल्कां विच तुसी देखदे हो कोई इलाका कोई बसों कोई कलोनी कोई एरिया ऐसा मंजूर ही नहीं कीता जांदा जिथे स्कूल पहला ना हो स्कूल चाहिदा है क्यों क्यों चाहिदा है इसलिए क्योंकि मैनू अकल चाहिदी है मत चाहिदी है रात वाला सब्जेक्ट मैं बदले में रूप विच अगे तोरना चाहना रात सी ये मन नैक न कहो करे मन किसी की गल सुनदा ही नहीं उन्हें कोई अकल देना चाहे समझाना चाहे सीख सिखाए रहे हो अपनी सी दुर्मत ते ना टरे सुनदा ही नहीं क्यों इसलिए क्योंकि मन अपने आप नूं सियाना समझदा गुरु नालों भी हालांकि गुरु ने बाणी विच एक फैसला दिता कहन लगे एक मत मन दी है अकल मन दी है मन कोल भी अकल है पर मन की मत ते आगो हर जन ए हरी दे रहा ते तुरन वाले हो मन की मत ते आगो हर जन हुक्म बूझ सुख पाई है जे ते मनुख हुक्म किंदा मनदा है जिन्हों अपने नालों सियाना समझदा है जिन्हों अपने नालों सियाना जदों मनुख अपने आप नूं सियाना समझन लग पे ना उदों फिर किसी की गल नहीं सुनदा कहिंदा मैं हुण सियाना हो गया गुरु ने अपनी रचना तो अकल अकल का जिहड़ा फर्क है ना क्योंकि सब्जेक्ट अकल अकल का है अकल अकल का जिहड़ा फर्क है ना वह समझाया तो जिथे एक पासे आख्या ना मन की मत त्यागो हर जन उसे दूजे पासे कह दिता गुर की मत तू ले ए आने
ਗੁਰੂ ਵੀ ਅਕਲ ਦਿੰਦਾ ਹੈ, ਗੁਰੂ ਵੀ ਮਤ ਦਿੰਦਾ ਹੈ। ਬਲਕਿ ਗੁਰੂ ਦੀ ਮਤ ਦੀ ਕਿਤਾਬ ਪੁਸਤਕ ਪਾਠਸ਼ਾਲਾ ਕਿਹੜੀ ਹੈ? ਗੁਰੂ ਕਹਿੰਦੇ ਨੇ ਗੁਰ ਕੇ ਸ਼ਬਦ ਸ਼ਬਦ ਬਣਾਓ ਇਹ ਮਨ। ਪਹਿਲਾਂ ਮਨ ਨੂੰ ਪੜਾਉਣਾ ਪਏਗਾ, ਕਿਉਂਕਿ ਜਦੋਂ ਮਨ ਬਦਲੇਗਾ ਨਾਲ ਹੀ ਮਤ ਬਦਲ ਜਾਏਗੀ। ਜਿੰਨੀ ਦੇਰ ਮਨ ਨਹੀਂ ਬਦਲਦਾ ਓਨੀ ਦੇਰ ਮਤ ਵੀ ਨਹੀਂ ਬਦਲਦੀ ਹੈ ਜੀ। ਪਹਿਲਾਂ ਮਨ ਨੂੰ ਕਿਵੇਂ ਬਦਲਾਂ? ਗੁਰੂ ਕਹਿਣ ਲੱਗੇ ਗੁਰ ਕੇ ਸ਼ਬਦ ਬਣਾਓ ਇਹ ਮਨ, ਗੁਰ ਕਾ ਦਰਸ਼ਨ ਸੰਚੋ ਹਰ ਧਨ, ਉੱਤਮ ਮਤ ਮੇਰੇ ਹਿਰਦੇ ਤੂੰ ਆ। ਹੇ ਉੱਤਮ ਮਤ, ਹੇ ਉੱਚੀ ਮਤ, ਗੁਰੂ ਨੇ ਬਾਣੀ ਅੰਦਰ ਹਰ ਪਹਿਲੂ ਨੂੰ ਬੜੇ ਖੂਬਸੂਰਤ ਢੰਗ ਨਾਲ ਲਿਆ ਹੈ, ਪੇਸ਼ ਕੀਤਾ। ਇੱਕ ਥਾਂ 'ਤੇ ਇਹ ਕਹਿੰਦੇ ਨੇ ਮਤ ਦੀਆਂ ਤਿੰਨ ਸਟੇਜਾਂ, ਜਿਵੇਂ ਆਪਾਂ ਆਮ ਜੀਵਨ ਵਿੱਚ ਕਹਿੰਦੇ ਹਾਂ, ਨਿਗਰਿਆ ਹੋਇਆ, ਦਰਮਿਆਨ ਵਿੱਚ ਖਲੋਤਾ ਹੋਇਆ ਅਤੇ ਉੱਚਾ ਰਸਾਤਲ ਗਿਰੀ ਹੋਈ ਮਤ, ਮੱਧਮ ਦਰਮਿਆਨ ਵਿੱਚ ਖਲੋਤੀ। ਗੁਰੂ ਨੇ ਬਾਣੀ ਵਿੱਚ ਇੱਕ ਥਾਂ 'ਤੇ ਸ਼ਬਦ ਫਰਮਾਇਆ, ਕਹਿਣ ਲੱਗੇ ਭਾਈ ਮਤ ਮੱਧਮ, ਭਾਈ ਮਤ ਮੱਧਮ ਸਤਿਗੁਰ ਕੀ ਪ੍ਰਤੀਤ ਨਾਹੀ। ਗੁਰੂ ਹੈ ਦਰਮਿਆਨ ਵਿੱਚ ਖਲੋਤੀ ਹੈ, ਗੁਰੂ ਹੈ, ਪਰ ਉਹਦੇ 'ਤੇ ਵਿਸ਼ਵਾਸ ਨਹੀਂ, ਪ੍ਰਤੀਤ ਨਹੀਂ। ਪ੍ਰਤੀਤ ਦਾ ਮਤਲਬ ਹੁੰਦਾ ਵਿਸ਼ਵਾਸ, ਅੰਤਰ ਅਗਿਆਨ। ਉਹਦਾ ਕਾਰਨ ਕੀ ਹੈ? ਭਈ ਮਤ ਮੱਧਮ, ਮਤ ਮੱਧਮ ਹੋ ਗਈ ਦਰਮਿਆਨ। ਇਹ ਨਹੀਂ ਵੀ ਗੁਰੂ ਕੀਤਾ ਕੋਈ ਨਹੀਂ, ਆਖੀ ਜਾਂਦਾ ਮੇਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਕਹੀ ਜਾਂਦਾ, ਮੱਥਾ ਵੀ ਟੇਕਦਾ ਹੈ। ਜਦੋਂ ਕੋਈ ਆਪਣਾ ਕਾਰਜ ਹੁੰਦਾ ਹੈ ਅਰਦਾਸਾਂ ਵੀ ਕਰਾਉਂਦਾ ਹੈ, ਪਰ ਜੋ ਗੁਰੂ ਆਖੇ ਉਹਦੇ 'ਤੇ ਪ੍ਰਤੀਤ ਨਹੀਂ ਕਰਦਾ, ਵਿਸ਼ਵਾਸ ਨਹੀਂ ਕਰਦਾ, ਉਹ ਦਰਮਿਆਨ ਵਿੱਚ ਖਲੋਤਾ ਹੈ। ਗੁਰੂ ਹੈ, ਧਾਰਨ ਕਰ ਲਿਆ, ਆਖੀ ਜਾਂਦਾ, ਇੰਨਾ ਵਿਸ਼ਵਾਸ ਹੈ ਕਿ ਮੇਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਪਰ ਉਹਦੇ ਕਹੇ ਹੋਏ ਉਹਦੇ ਬਚਨਾਂ 'ਤੇ ਵਿਸ਼ਵਾਸ ਨਹੀਂ, ਉਹ ਦਰਮਿਆਨ ਵਿੱਚ ਖਲੋਤਾ ਹੈ। ਗੁਰੂ ਕਹਿੰਦੇ ਨੇ ਅੰਤਰ ਅਗਿਆਨ ਭਈ ਮਤ ਮੱਧਮ ਸਤਿਗੁਰ ਕੀ ਪ੍ਰਤੀਤ ਨਾਹੀ, ਸਤਿਗੁਰ ਕੀ ਪ੍ਰਤੀਤ ਨਾਹੀ, ਖੇਤੀ ਜਿਨਕੀ ਉਜੜ। ਐਗਜ਼ਾਮਪਲ ਬੜੀ ਖੂਬਸੂਰਤ ਦਿੱਤੀ ਨੇ, ਉਹ ਭਲੇ ਹਨ ਜਿਹਦੇ ਕੋਲ ਸੱਚ ਨੂੰ ਸਮਾਰਨ ਦੀ ਬਿਰਤੀ ਮਤ ਅਕਲ ਨਹੀਂ, ਸਮਝ ਲਓ ਉਹਦੇ ਜੀਵਨ ਦੀ ਖੇਤੀ ਉੱਜੜ ਗਈ, ਗੁਣ ਨਹੀਂ ਆ ਸਕਦੇ, ਅਤੇ ਖਲਵਾੜੇ ਕਿੱਥੋਂ ਲਾਏਗਾ? ਇਹ ਤਾਂ ਆਮ ਪਿੰਡਾਂ ਦੀ ਸਾਡੀ ਬੋਲੀ ਹੈ। ਜਦੋਂ ਕਿਸਾਨ ਕਿਰਸਾਨੀ ਕਰਦਾ ਨਾ ਅਤੇ ਫਸਲ ਵੱਢਦਾ ਹੈ, ਅਤੇ ਉਹ ਵੱਢੇ ਹੋਏ ਫਸਲ ਦੀਆਂ ਭਰੀਆਂ ਜਿਸ ਥਾਂ 'ਤੇ ਇਕੱਠੇ ਕਰਦਾ ਹੈ, ਢੇਰ ਲਾਉਂਦਾ ਹੈ, ਉਹਨੂੰ ਖਲਵਾੜਾ ਆਖਦੇ ਨੇ, ਉਹਨੂੰ ਖਲਵਾੜਾ ਆਖਦੇ ਨੇ। ਜਿੱਥੇ
ਛੋਟੀਆਂ ਛੋਟੀਆਂ ਪੰਡਾਂ ਜਿਹੜੀਆਂ ਜਦੋਂ ਵੱਢਣ ਵੇਲੇ ਫਸਲ ਵੱਢਣ ਵੇਲੇ ਬਣਾਈਆਂ ਹੁੰਦੀਆਂ ਉਹਨੂੰ ਭਰੀਆਂ ਆਖਦੇ ਨੇ ਅਤੇ ਉਹ ਭਰੀਆਂ ਫਿਰ ਇੱਕ ਥਾਂ 'ਤੇ ਇਕੱਠੀਆਂ ਕਰਕੇ ਵੱਡਾ ਢੇਰ ਲਗਾਉਂਦਾ ਅਤੇ ਉਹ ਢੇਰ ਗਾਹ ਪਾਉਣ ਤੋਂ ਪਹਿਲਾਂ ਬਣਾਉਣਾ ਪੈਂਦਾ ਹੈ ਅਤੇ ਗੁਰੂ ਕਹਿੰਦੇ ਨੇ ਜਿਹਦੀ ਖੇਤੀ ਉੱਜੜ ਜਾਏ ਉਹ ਫਸਲ ਕਿੱਥੋਂ ਆਸ ਰੱਖੇ ਅਤੇ ਜਿਹਦੀ ਫਸਲ ਹੀ ਨਾ ਹੋਵੇ ਉਹ ਖਲਵਾੜਾ ਕਿੱਥੋਂ ਆਸ ਰੱਖੇ ਖਲਵਾੜੇ ਕਿਆ ਥਾਂ ਖੇਤੀ ਜਿਨਕੀ ਉੱਜੜੇ ਖਲਵਾੜੇ ਕਿਆ ਥਾਂ ਕਹਿੰਦੇ ਨੇ ਜਿੰਨੀ ਦੇਰ ਤੂੰ ਸੱਚ ਸੰਵਾਰਨ ਦੀ ਅਕਲ ਨਹੀਂ ਬਣਾਉਂਦਾ ਓਨੀ ਦੇਰ ਗੁਣਾਂ ਦੀ ਫਸਲ ਨਹੀਂ ਪੈਦਾ ਹੁੰਦੀ ਵਿਸ਼ਵਾਸ ਕਰ ਮੈਂ ਇੱਥੇ ਇੱਕ ਅਰਜ਼ ਕਰਨਾ ਚਾਹੁੰਦਾ ਦੁਨੀਆ ਅੰਦਰ ਅਕਲ ਦੀ ਵੈਲਿਊ ਸੰਸਾਰ ਦਾ ਹਰ ਮਨੁੱਖ ਜਾਣਦਾ ਇਹ ਗੱਲ ਵੱਖਰੀ ਹੈ ਕਿ ਉਹਦੀ ਵਰਤੋਂ ਗਲਤ ਹੋ ਰਹੀ ਹੈ ਜਿੰਨੇ ਵੀ ਸੰਸਾਰ ਦੇ ਉਹ ਲੋਕ ਜ਼ਾਲਿਮ ਜਿਨ੍ਹਾਂ ਨੇ ਸਮਾਜ ਨੂੰ ਗੁਲਾਮ ਰੱਖਿਆ ਉਹਨਾਂ ਕੋਲ ਇੱਕੋ ਹੀ ਤਰੀਕਾ ਸੀ ਕਿ ਇਹਨਾਂ ਦੀ ਅਕਲ ਦੇ ਦਰਵਾਜ਼ੇ ਬੰਦ ਕਰ ਦਿਓ ਸੋਚ ਸ਼ਕਤੀ ਖਤਮ ਕਰ ਦਿਓ ਬ੍ਰਾਹਮਣ ਨੇ ਆਪਣੀ ਕੌਮ ਨੂੰ ਗੁਲਾਮ ਕਰਨਾ ਸੀ ਵੀ ਮੇਰੀ ਮਰਜ਼ੀ ਬਿਨਾਂ ਕੁਛ ਵੀ ਨਾ ਕਰ ਸਕੇ ਉਹਨੇ ਆਖਿਆ ਬਿਨਾਂ ਬ੍ਰਾਹਮਣ ਦੇ ਕੋਈ ਵਿੱਦਿਆ ਨਹੀਂ ਪੜ੍ਹ ਸਕਦਾ ਕਿਉਂ ਆਖਿਆ ਇਹਦਾ ਅਕਲ ਦਾ ਦਰਵਾਜ਼ਾ ਬੰਦ ਹੋ ਜਾਏ ਨਹੀਂ ਤਾਂ ਮੇਰੇ 'ਤੇ ਸਵਾਲ ਕਰੇਗਾ ਆ ਕਿਉਂ ਉਹ ਭਲੇ ਹੋਈ ਕੋਈ ਗੱਲ ਖਿਆਲ ਰੱਖਿਓ ਸਵਾਲ ਕਰਨ ਵਾਲਾ ਜਾਇਜ਼ ਕਰੇ ਨਾਜਾਇਜ਼ ਕਰੇ ਪਰ ਉਹਦੀ ਅਕਲ ਕੰਮ ਕਰਦੀ ਹੈ ਤਾਂ ਹੀ ਸਵਾਲ ਪੈਦਾ ਹੁੰਦਾ ਹੈ ਅਸੀਂ ਆਮ ਕਰਕੇ ਬੱਚਿਆਂ ਨੂੰ ਵੀ ਆਖ ਦਿੰਦੇ ਹਾਂ ਸਵਾਲ ਨਹੀਂ ਕਰੀਦਾ ਨਹੀਂ ਬੱਚਿਆਂ ਨੂੰ ਕਦੀ ਰੋਕਿਆ ਨਾ ਕਰੋ ਉਹਨਾਂ ਨੂੰ ਸਵਾਲ ਕਰਨ ਦਿਓ ਉਹਦੇ ਨਾਲ ਦਿਮਾਗੀ ਤੌਰ 'ਤੇ ਜ਼ਰਖੇਜ਼ ਹੋਣਗੇ ਉਹਨਾਂ ਨੂੰ ਆਦਤ ਪੈ ਗਈ ਕੁਝ ਸੋਚਣ ਦੀ ਆ ਕਿਉਂ ਜਿਸ ਦਿਨ ਅਸੀਂ ਉਹਨਾਂ ਨੂੰ ਕਹਿ ਦਿੱਤਾ ਕੋਈ ਸਵਾਲ ਨਹੀਂ ਕਰ ਸਕਦਾ ਅੱਜ ਵੀ ਜੇ ਬ੍ਰਾਹਮਣ ਨੇ ਵੀ ਆਖਿਆ ਤਾਂ ਉਹਨੇ ਆਖਿਆ ਮੇਰੇ ਸਾਹਮਣੇ ਕੋਈ ਸਵਾਲ ਨਹੀਂ ਜੋ ਮੈਂ ਗੁਨਾਹ ਕਰ ਜਾਵਾਂ ਪਾਪ ਕਰ ਜਾਵਾਂ ਨਜਾਇਜ਼ ਕਰ ਜਾਵਾਂ ਉਹਨੂੰ ਧਰਮ ਸਮਝ ਕੇ ਸਿਰ ਚੁਕਾ ਦਿਓ ਬਸ ਇੱਕ ਅਕਲ ਦੇ ਦਰਵਾਜ਼ਾ ਬੰਦ ਕਰਨ ਦਾ ਤਰੀਕਾ ਸੀ ਵਿੱਦਿਆ ਦਾ ਘਰ ਉਹਨੇ ਆਪਣੇ ਕਬਜ਼ੇ ਵਿੱਚ ਕਰ ਲਿਆ ਬਾਬਾ ਕਬੀਰ ਜੀ ਨੇ ਬੜੀ ਖੂਬਸੂਰਤ ਇਕਤਾ 'ਤੇ ਗੱਲ ਆਖੀ ਕਹਿਣ ਲੱਗੇ ਬ੍ਰਾਹਮਣ ਨੇ ਉਸ ਏਰੀਏ ਨੂੰ ਉਸ ਧਰਤੀ ਨੂੰ ਜਿੱਥੇ ਪੜ੍ਹਾਈ ਦਾ ਅਕਲ ਦੇਣ ਦਾ ਸਾਧਨ ਸੀ ਬਣਾਇਆ ਉਹਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਉਹਦਾ ਨਾਂ ਕਾਸ਼ੀ ਬਨਾਰਸ ਰੱਖ ਲਿਆ ਗੁਰਬਾਣੀ ਵਿੱਚ ਇਸ ਗੱਲ ਦੀ ਕਹਾਣੀ ਉਹਦਾ ਨਾਂ ਕਾਸ਼ੀ ਰੱਖ ਲਿਆ ਅਤੇ ਲੋਕਾਂ ਨੂੰ ਆਖਿਆ ਕਾਸ਼ੀ ਵਿੱਚ ਹੀ ਮੱਤ ਮਿਲਦੀ ਹੈ ਹੋਰ ਕਿਤੇ ਮੱਤ ਹੈ ਹੀ ਨਹੀਂ ਕਿਉਂਕਿ ਪੜ੍ਹਾਈ ਹੋ ਕਿਤੇ ਨਹੀਂ ਮੱਤ ਇੱਥੇ ਹੈ ਅਤੇ ਇੱਥੇ ਬ੍ਰਾਹਮਣ ਬਿਨਾਂ ਕੋਈ ਪੜ੍ਹ ਨਹੀਂ ਸਕਦਾ ਪੜ੍ਹਾ ਨਹੀਂ ਸਕਦਾ ਅਤੇ ਗੁਰੂ ਨੇ ਆਵਾਜ਼ ਦਿੱਤੀ ਕਹਿਣ ਲੱਗੇ ਨਹੀਂ ਨਾ ਕਾਸ਼ੀ ਮਤ ਉਪਜੈ ਨਾ ਕਾਸ਼ੀ ਮਤ ਉਪਜੈ ਨਾ ਕਾਸ਼ੀ ਮਤ ਜਾਏ ਕਿਉਂਕਿ ਉਹਨੇ ਜਾਣ ਦਾ ਮਸਲਾ ਵੀ ਨਾਲ ਡਰ ਵੀ ਪੈਦਾ ਕਰ ਲਿਆ ਬੜੀ ਖੂਬਸੂਰਤ ਇਹ ਕਹਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਾਲ ਹੀ ਇੱਕ ਕਸਬਾ ਛੋਟਾ ਜਿਹਾ ਸ਼ਹਿਰ ਉਹਦਾ ਨਾਂ ਹੈ ਮਗਹਰ ਗੁਰਬਾਣੀ ਵਿੱਚ ਉਹਦਾ ਨਾਮ ਵੀ ਹੈ ਅਤੇ ਬ੍ਰਾਹਮਣ ਨੇ ਆਖਿਆ ਜਿਹੜਾ ਕਾਂਸ਼ੀ ਵਿੱਚ ਮਰੇਗਾ ਜਿਹੜਾ ਇੱਥੇ ਜੀਵਨ ਗੁਜ਼ਾਰੇਗਾ ਉਹ ਮੁਕਤ ਹੋਵੇਗਾ ਅਤੇ ਜਿਹੜਾ ਮਗਹਰ
ਵਿੱਚ ਆਪਣਾ ਅੰਤ ਲਾਇਆ ਵੇ ਉਹਦਾ ਅੰਤ ਉੱਥੇ ਹੋਵੇ ਉਹ ਕੀ ਹੋਵੇਗਾ ਉਹਨੇ ਆਖਿਆ ਖੋਤੇ ਦਾ ਜਨਮ ਪਾਵੇਗਾ ਬੇਸ਼ੱਕ ਪੜ੍ਹ ਲਿਓ ਹੁਣ ਅਸੀਂ ਜਾਨਵਰਾਂ ਵਿੱਚੋਂ ਸਭ ਤੋਂ ਜ਼ਿਆਦਾ ਮੂਰਖ ਮੁਗਧ ਅਣਜਾਣ ਅਕਲਹੀਨ ਮਤਹੀਨ ਉਹਨੂੰ ਕੀ ਆਖਣੇ ਇਹ ਤਾਂ ਖੋਤਾ ਹੈ ਮਸਲਾ ਹੁੰਦਾ ਉਹ ਨਹੀਂ ਸੀ ਵੀ ਉੱਥੇ ਜਾ ਕੇ ਖੋਤੇ ਦਾ ਜਨਮ ਪਾਏਗਾ ਕਿਉਂਕਿ ਉੱਥੇ ਪੜ੍ਹਾਈ ਦਾ ਸਾਧਨ ਕੋਈ ਨਹੀਂ ਅਕਲ ਤਾਂ ਸਾਰੀ ਕੰਸ਼ ਵਿੱਚ ਰੱਖ ਲਈ ਅਕਲ ਦਾ ਕੇਂਦਰ ਕੰਸ਼ ਬਣਾ ਲਿਆ ਤੇ ਕੰਸ਼ ਤੋਂ ਬਾਹਰ ਨਿਕਲ ਕੇ ਚਾਰ ਕਦਮ ਤੇ ਦੂਜੇ ਕਿਸੇ ਸ਼ਹਿਰ ਚਲਾ ਜਾਏ ਉੱਥੇ ਅਕਲ ਕੋਈ ਨਹੀਂ ਪੜ੍ਹਾਈ ਦਾ ਕੋਈ ਸਾਧਨ ਨਹੀਂ ਇਸ ਲਈ ਉਹਨੂੰ ਮੂਰਖ ਆਖ ਦਿੱਤਾ ਇੱਥੇ ਖੋਤੇ ਦਾ ਜਨਮ ਪਾਏਗਾ ਖੋਤੇ ਤਾਂ ਮਤਲਬ ਮੂਰਖ ਕੁਝ ਨਾ ਜਾਣਨ ਵਾਲਾ ਪਰ ਇਹੋ ਸਵਾਲ ਦੂਜੇ ਲਫਜ਼ਾਂ ਵਿੱਚ ਜਿਹੜੇ ਅਪੋਲ ਦੁਨੀਆਂ ਦੇ ਲੋਕ ਸਨ ਉਹਨਾਂ ਤਾਂ ਇਹ ਸਮਝਿਆ ਸੱਚਮੁੱਚ ਖੋਰੇ ਇੱਥੇ ਮੁਕਤੀ ਮਿਲਦੀ ਹੈ ਅਤੇ ਉੱਥੇ ਖੋਤੇ ਦੀ ਜੂਨ ਪੈਂਦਾ ਗੁਰੂ ਨੇ ਬਾਣੀ ਵਿੱਚ ਆਖਿਆ ਕਹਿਣ ਲੱਗੇ ਬਾਬਾ ਕਬੀਰ ਨੇ ਇਹ ਭੁਲੇਖਾ ਦੂਰ ਕਰਨਾ ਸੀ ਇਸ ਲਈ ਸਾਰੀ ਉਮਰ ਸਾਰੀ ਜ਼ਿੰਦਗੀ ਬਨਾਰਸ ਕਾਂਸ਼ੀ ਵਿੱਚ ਰਹਿੰਦਿਆਂ ਸੰਸਾਰ ਦਾ ਭੁਲੇਖਾ ਕਰਨ ਲਈ ਦੂਰ ਕਰਨ ਲਈ ਆਪਣੇ ਬੁਢੇਪੇ ਵਿੱਚ ਟਿਕਾਣਾ ਰਿਹਾਇਸ਼ ਕਾਂਸ਼ੀ ਤੋਂ ਬਦਲ ਕੇ ਮਗਹਰ ਵਿੱਚ ਲੈ ਗਏ ਉੱਥੇ ਲੈ ਗਏ ਲੋਕ ਹੈਰਾਨ ਸਨ ਹੈਂ ਕਬੀਰ ਨੂੰ ਕੀ ਹੋ ਗਿਆ ਇੱਥੇ ਮੁਕਤੀ ਮਿਲਣੀ ਸੀ ਇੱਥੇ ਮੁਕਤੀ ਮਿਲਣੀ ਸੀ ਉੱਥੇ ਮਿਲਣੀ ਨਹੀਂ ਸਾਰੀ ਜ਼ਿੰਦਗੀ ਇੱਥੇ ਰਿਹਾ ਅਤੇ ਹੁਣ ਮਗਹਰ ਵਿੱਚ ਚਲਾ ਗਿਆ ਬਾਬਾ ਕਬੀਰ ਜੀ ਨੇ ਆਪਣੀ ਬਾਣੀ ਵਿੱਚ ਆਖਿਆ ਕਹਿਣ ਲੱਗੀ ਲੋਕਾਂ ਨੇ ਆਖਿਆ ਬਹੁਤ ਬਰਸ ਤਪ ਕੀਆ ਕਾਂਸ਼ੀ ਹੈਂ ਬਰੇ ਤੂੰ ਕਾਂਸ਼ੀ ਵਿੱਚ ਰਿਹਾ ਇੰਨੇ ਸਾਲ ਇੰਨੇ ਬਰਸ ਤੂੰ ਕਾਂਸ਼ੀ ਵਿੱਚ ਗੁਜ਼ਾਰੇ ਜਿੱਥੇ ਅਕਲ ਹੈ ਜਿੱਥੇ ਮਤ ਮਿਲਦੀ ਹੈ ਅਤੇ ਜਦੋਂ ਮਰਨ ਦਾ ਵੇਲਾ ਆਇਆ ਬੁਢੇਪਾ ਆਇਆ ਉਹਨੂੰ ਤੂੰ ਮਗਹਰ ਦੀ ਧਰਤੀ 'ਤੇ ਚਲਾ ਗਿਆ ਬਹੁਤ ਬਰਸ ਤਪ ਕੀ ਆਕਾਸ਼ੀ ਮਰਨ ਭਇਆ ਮਗਹਰ ਕੀ ਵਾਸੀ ਜਵਾਬ ਬੜਾ ਖੂਬਸੂਰਤ ਅਗਲੀ ਲਾਈਨ ਵਿੱਚ ਦਿੱਤਾ ਬਾਬਾ ਕਬੀਰ ਜੀ ਨੇ ਕਹਿਣ ਲੱਗਾ ਕਾਂਸ਼ੀ ਮਗਹਰ ਸੰਬਿਚਾਰੀ ਭਲਿਓ ਮੈਨੂੰ ਤਾਂ ਕਾਂਸ਼ੀ ਵਿੱਚ ਅਤੇ ਮਗਹਰ ਵਿੱਚ ਕੋਈ ਫਰਕ ਹੀ ਨਹੀਂ ਦਿਸਦਾ ਕਾਂਸ਼ੀ ਮਗਹਰ ਸੰਬਿਚਾਰੀ ਮੈਂ ਤਾਂ ਇੱਕੋ ਜਿਹਾ ਸਮਝਣਾ ਉਹ ਦੁਨੀਆਂ ਦੇ ਲੋਕੋ ਇਸ ਭੁਲੇਖੇ ਵਿੱਚੋਂ ਇਸ ਭਰਮ ਵਿੱਚੋਂ ਨਿਕਲੋ ਕਹਿਣ ਲੱਗੇ ਕਹਿ ਕਬੀਰ ਸੁਣੋ ਰੇ ਲੋਈ ਇੱਥੇ ਲੋਈ ਤੋਂ ਭਾਵ ਹੈ ਲੋਕਾਈ ਦੁਨੀਆਂ ਦੇ ਲੋਕੋ ਕਹਿ ਕਬੀਰ ਸੁਣੋ ਰੇ ਲੋਈ ਭਰਮ ਨਾ ਭੁੱਲੋ ਕੋਈ ਭਰਮ ਵਿੱਚ ਨਾ ਪਾਓ ਕਿਸੇ ਸ਼ਹਿਰ ਟਿਕਾਣੇ 'ਤੇ ਕਬਜ਼ਾ ਕਰਕੇ ਕੋਈ ਪੜ੍ਹਾਈ ਦਾ ਕੇਂਦਰ ਆਪਣੀ ਮਰਜ਼ੀ ਨਾਲ ਚਲਾ ਕੇ ਆਪਣੀ ਕਿਸਮ ਦਾ ਸਿਧਾਂਤ ਸਾਡੇ ਵਿੱਚ ਫੀਡ ਕਰਨਾ ਚਾਹੇ ਐਸਾ ਨਹੀਂ ਕਰਨ ਦੇਵਾਂਗਾ ਉਹ ਅੱਜ ਵੀ ਹੋ ਰਿਹਾ
बदलवें नाम था, बदलवें समय में अज भी वह कुछ है। जेड़ा भी गुलाम रखना चाहता है ना, उन्हें उनके को इको तरीका है कि जिन्हों गुलाम करना है उनकी अकल का दरवाजा बंद कर दे, सोचने शक्ति खत्म कर दे। जो सोचने शक्ति खत्म होगी उदो गुरबाणी के विचार भी खत्म हो जाएंगे। मैं नाम नहीं लेना चाहता, इतने ही नजदीक शहर में बेटी होंगी है, और जिस अस्थान पर जाते सन देख के सुन के मैनू उन्हें फोन किया, कह लगे बापा केड़ी अजीब गल है, उत्थे अनाउंस होया बाणी पढ़नी है, ज्यादा तो ज्यादा पढ़नी है, विचारनी बिल्कुल नहीं। क्यों नहीं विचारनी? क्यों जी, विचारवान हर एक का अपना ख्याल होता है, इसलिए वो खेवें पै पढ़ी चलो, बस विचारो बिल्कुल ना। ते विचार की शक्ति जी वो अकल में होनी, अकल का दरवाजा बंद कर दो, बड़ी आसानी नाल गुलाम किया जा सकता है। जिस संसार अंदर जिन्हें भी ऐसे बादशाह राजे दुनिया के सूझवान लोग, उन्होंने दूजे को गुलाम करने का एको तरीका समझिया कि इनकी सोच शक्ति खत्म कर दो, यह भरम पा दिता। तो बाबा कबीर जी ने बड़ी खूबसूरत गल कही, कह लगे कहत कबीर सुनो रे लोई, भर्म न भूलो कोई, कोई भरम विच ना पाओ, क्या कांशी क्या कांशी क्या उखहर मगहर राम रिदे जो होई। लगे जिंदे हिरदे विच राम वस गया, जिहड़े प्रभु नाल जुड़ गए, जिन्होंने विचार नाल प्रभु नू पा लिया, विश्वास करो भावें ओ मगहर विच होण ते भावें काशी विच होण, उन्हां नाल वास्ते कोई फर्क नहीं, ये भरम ही कढ दिओ। भरो पवित्रता, तो पवित्रता तो तू अपने अंदर लई फिरना है। जदों गुनाह वाल प्रेरिया जाए मन, उदों अपवित्र है भावें किसी तीर्थां ते इशनान कर लवे, ते जदों पवित्र सुच्चे प्रभु नाल संबंध जुड़ जाण, उदों वह पवित्र है भावें किसी थां ते पहुंच जाए। सब नगरी में एको राजा, गुरु ने बड़ी खूबसूरत गल आखी, कह लगे जै बसाले तै बैसा स्वामी, जिथे बिठावे मैं बैठांगा, मैनू कोई परहेज नहीं, मैनू किसे टिकाने नाल न्यो नहीं, मैनू तो तेरे नाल न्यो है। जै बसाले तै बैसा स्वामी, जै भेजें तै जावा, क्योंकि सब नगरी में एको राजा, सबे पवित है थावा। गुरबाणी है, मानो सारी धरती का बादशाह तू है, कि जिथे तू वसना है, जिथे तू आ जाए हिरदे विच, उत्थे सारियां थावां पवित्र हो जांदियां ने। बाबा कबीर जी का ही एक श्लोक है, ते कहंदे ने कागद देहो बहाए कबीर संसार दूर कर, कबीर संसार दूर कर, कागद दे हो बहा। पलिया जिन्ना कागजा ते लिख लिख के तू पढ़िया है, ते उस पढ़ाई दी उस विद्या ते उस मत दी अकल ते मान करदा होया, तू गुरु की गल भी नहीं सुनता, वह कागज भी बखवाड़ जेड़ा तैनू संसार का मनुख थां किसी थां ते लिख पढ़ के समझा के किसी कहानी राही आखद है ना, इत्थे आ मिलेगा, वो कागज ही बहा दे, बहा दे भाव रोड़ दे, कागज दे बहाए। कहन लगे बावन अखर सोध कै
52 ਅੱਖਰ ਕਿਉਂਕਿ ਇਹ ਲਫ਼ਜ਼ 52 ਅੱਖਰੀ ਵਿੱਚ ਵੀ ਆਇਆ ਹੈ ਜਦੋਂ ਆਪਾਂ ਵਿਚਾਰ ਕੀਤੀ ਹੈ ਉਹਦੇ ਵਿੱਚ ਇਹ ਲਫ਼ਜ਼ ਆਏ ਨੇ ਸਤਿਗੁਰੂ ਆਪਣੀ ਰਸਾਂ ਤੋਂ ਬਹੁਤ ਕੁਝ ਸਮਝਾਉਂਦੇ ਨੇ ਕਹਿੰਦੇ ਨੇ ਪੜਿਆ 52 ਅੱਖਰ ਜੋਰੇ ਆਣ ਸਕਿਆ ਨਾ ਅੱਖਰ ਇੱਕ ਪਛਾਣ ਤੂੰ 52 ਤੋਂ ਭਾਵ 52 ਤੋਂ 52 ਅੱਖਰ ਮੰਨੇ ਜਾਂਦੇ ਨੇ ਇਸ ਲਿਪੀ ਵਿੱਚ ਤੇ ਗੁਰੂ ਨੇ ਬਾਣੀ ਵਿੱਚ ਆਖਿਆ 52 ਅੱਖਰ ਜੋਰੇ ਆਣ ਤੂੰ 52 ਅੱਖਰਾਂ ਦੇ ਰਾਹੀਂ ਪੜ੍ਹਾਈ ਤਾਂ ਕੀਤੀ ਪਰ ਤੂੰ ਇੱਕ ਅੱਖਰ ਨੂੰ ਨਾ ਪਛਾਣ ਸਕਿਆ ਜਿਸ ਦਿਨ ਤੂੰ ਉਸ ਇੱਕ ਅੱਖਰ ਨੂੰ ਪਛਾਣ ਲਏਗਾ ਇਸੇ ਲਈ ਬਾਬਾ ਕਬੀਰ ਨੇ ਆਖਿਆ ਕਬੀਰ ਆ ਸੋਚ ਕਾਗਜ਼ ਦੇ ਬਹਾਏ ਸੰਸਾਰ ਦੂਰ ਕਰ ਕਾਗਜ਼ ਦੇ ਬਹਾਏ 52 ਅੱਖਰ ਸੋਧ ਕੇ ਹਰਨਾਮਾ ਚਿਤ ਲਾਏ ਜ਼ਰੂਰਤ ਇਹ ਹੈ ਤੂੰ ਉਸ ਵਿਚਾਰ ਮਤ ਦੇ ਮਾਲਕ ਨਾਲ ਜੁੜ ਜਾਏ ਅਤੇ ਉਹਦੇ ਤੋਂ ਬਿਨਾਂ ਸੰਸਾਰ ਬਲਕਿ ਕਬੀਰ ਜੀ ਨੇ ਇੱਕ ਥਾਂ 'ਤੇ ਬੜੀ ਖੂਬਸੂਰਤ ਗੱਲ ਆਖੀ ਕਹਿਣ ਲੱਗੇ ਮੈਂ ਭਲਾ ਬਨਾਰਸ ਛੱਡ ਕੇ ਕਾਸ਼ੀ ਛੱਡ ਕੇ ਇੱਥੇ ਕਿਉਂ ਆਇਆ ਇੱਥੇ ਕਿਉਂ ਆਇਆ ਕਹਿਣ ਲੱਗੇ ਮੈਂ ਰੱਬ ਦੀ ਭਗਤੀ ਨੂੰ ਪਰਖਣਾ ਚਾਹੁੰਦਾ ਸਾਂ ਜੇ ਮੈਂ ਉੱਥੇ ਹੀ ਮਰ ਜਾਂਦਾ ਅਤੇ ਮੁਕਤ ਹੋ ਜਾਂਦਾ ਅਤੇ ਲੋਕਾਂ ਨੇ ਆਖਿਆ ਸੀ ਕਾਂਸ਼ੀ 'ਚ ਮਰਨ ਵਾਲਾ ਹਰ ਇੱਕ ਹੀ ਮੁਕਤ ਹੋ ਜਾਂਦਾ ਇਹ ਹੋ ਗਿਆ ਨਹੀਂ ਮੈਂ ਮਗਰ ਵਿੱਚ ਆਵਾਂ ਉਹਦੀ ਭਗਤੀ ਕਰਾਂ ਅਤੇ ਮਗਰ ਵਿੱਚ ਰਹਿ ਕੇ ਉਹਦੀ ਭਗਤੀ ਕਰਦਿਆਂ ਮੇਰਾ ਅੰਤ ਹੋ ਜਾਏ ਮੈਂ ਭਵਾਂ ਨਰਕ ਵਿੱਚ ਮੈਂ ਰੱਬ ਕੋਲੋਂ ਪੁੱਛਾਂ ਤੇਰੀ ਭਗਤੀ ਦਾ ਕੀ ਫਾਇਦਾ ਉਹਦੇ ਕੋਲੋਂ ਪੁੱਛ ਤਾਂ ਸਕਾ ਉਹਦੇ ਸਾਹਮਣੇ ਸਵਾਲ ਤਾਂ ਕਰਾਂ ਨਾ ਕਿ ਤੇਰੀ ਭਗਤੀ ਦਾ ਕੀ ਫਾਇਦਾ ਮੈਂ ਮਗਰ ਵਿੱਚ ਆਉਣ ਕਰਕੇ ਦੁੱਧ ਕੁਝ ਪੈ ਗਿਆ ਜੇ ਮੈਂ ਇਹੀ ਬਨਾਰਸ ਵਿੱਚ ਮਰਦਾ ਬ੍ਰਾਹਮਣ ਦੇ ਆਖੇ ਲੱਗ ਕੇ ਮੈਂ ਸਵਰਗ ਵਿੱਚ ਜਾਂਦਾ ਕਹਿਣ ਲੱਗੇ ਮੈਂ ਇਸ ਲਈ ਮਗਹਰ ਦੀ ਧਰਤੀ ਵਿੱਚ ਆ ਗਿਆ ਕਿਉਂਕਿ ਮੇਰੇ ਵਾਸਤੇ ਤਾਂ ਇੱਕੋ ਖਿਆਲ ਹੈ ਉਹ ਹੈ ਅਕਲ ਉਹ ਜਿਹੜੀ ਇਹ ਰਾਹ ਦੇਵੇ ਕਿ ਉਸ ਵਿੱਚੋਂ ਵਿਚਾਰ ਮਿਲੇ ਬਲਕਿ ਇੱਕ ਥਾਂ 'ਤੇ ਬੜੀ ਖੂਬਸੂਰਤ ਗੱਲ ਆ ਕਿ ਇਸੇ ਸ਼ਬਦ ਦੇ ਆਰੰਭ ਵਿੱਚ ਕਹਿਣ ਲੱਗੇ ਸੱਚ ਸਮਾਰੇ ਬਾਹਰਾ ਸੱਚ ਹੈ ਸਿਮਰੈ ਸਮਰੈ ਬਾਹਰਾ ਬਾਹਰ ਹੈ ਅੱਗੇ ਲਈਏ ਨਾ ਦਾਦ ਦਾਦ ਲਫਜ਼ ਕੀ ਹੈ ਆਪਾਂ ਕਹਿੰਦੇ ਹਾਂ ਸ਼ਾਬਾਸ਼ ਫਲਾਣੇ ਨੇ ਆਹ ਕੰਮ ਕੀਤਾ ਵੀ ਉਹਨੂੰ ਇਸੇ ਗੱਲ ਦੀ ਦਾਦ ਮਿਲੀ ਦਾਦ ਮਿਲੀ ਮਤਲਬ ਸ਼ਾਬਾਸ਼ ਕਹਿਣ ਲੱਗੇ ਸੱਚੇ ਸਮੇਂ ਬਾਹਰ ਹੈ ਅੱਗੇ ਲਹਿ ਨਾ ਦਾਦ ਅੱਗੇ ਸ਼ਾਬਾਸ਼ ਨਹੀਂ ਮਿਲਦੀ ਕਿਉਂਕਿ ਤੂੰ ਸੱਚ ਨੂੰ ਇਸ ਅਕਲ ਨਾਲ ਨਹੀਂ ਸਿਮਰਿਆ ਸੰਭਾਲਿਆ ਇਹ ਸੱਚ ਸੰਭਾਲਣ ਲਈ ਅਕਲ ਜਿਹੜੀ ਮਿਲੇਗੀ ਉਹ ਗੁਰੂ ਕੋਲੋਂ ਮਿਲੇਗੀ ਨਹੀਂ ਤਾਂ ਸੰਸਾਰ ਅੰਦਰ ਜਿੰਨੇ ਅਕਲਮੰਦ ਲੋਕ ਨੇ ਝਗੜੇ ਵੀ ਉਹੀ ਖੜੇ ਕਰਦੇ ਨੇ ਗੁਰੂ ਨੇ ਅਗਲੀ ਲਾਈਨ ਵਿੱਚ ਕਹਿ ਦਿੱਤਾ ਕਹਿੰਦੇ ਅਕਲ ਇਹ ਨਾ ਆਖੀਏ ਅਕਲ ਗਵਾਈਏ ਬਾਦ ਇਹ ਅਕਲ ਨਹੀਂ ਕਿ ਜਿਹੜੀ ਝਗੜੇ ਖੜੇ ਕਰੇ ਅਕਲ ਉਹ ਹੈ ਜਿਹੜੀ ਝਗੜੇ ਮਿਟਾ ਦੇਵੇ ਅਕਲਮੰਦ ਝਗੜੇ ਖੜੇ ਨਹੀਂ ਕਰਦਾ ਕਿਉਂਕਿ ਉਹਦੇ ਵਿੱਚ ਦਲੀਲ ਹੁੰਦੀ ਹੈ ਝਗੜਾ ਨਹੀਂ ਹੁੰਦਾ ਇਹ ਨਹੀਂ ਹੁੰਦੀ ਹੰਕਾਰ ਕਿ ਮੈਂ ਜੋ ਆਖਣਾ ਉਹ ਠੀਕ ਹੈ ਉਹ ਕਹਿੰਦੇ ਬੈਠ ਕੇ ਵਿਚਾਰ ਕਰ ਲੈ ਅਤੇ ਵਿਚਾਰ ਵਿੱਚ ਜਿਹੜੀ ਅਕਲ ਕੰਮ ਆਉਂਦੀ ਹੈ ਉਹ ਝਗੜੇ ਮਿਟਾਉਂਦੀ ਜਦੋਂ ਵੀ ਝਗੜਾ ਪੈਦਾ ਹੁੰਦਾ ਹੈ ਉਸ ਅਕਲ ਤੋਂ ਪੈਦਾ ਹੁੰਦਾ ਜਿਸ ਅਕਲ ਵਿੱਚ ਵਿਚਾਰ ਨਹੀਂ ਅਹੰਕਾਰ ਹੈ ਉਹ ਆਖਦਾ ਮੈਂ ਜੋ ਕਹਿਣਾ ਉਹ ਠੀਕ ਹੈ ਅਤੇ ਜਦੋਂ ਉਹ ਆਖਦਾ ਨਹੀਂ ਨਹੀਂ ਜੋ ਮੈਂ ਕਹਿੰਦਾ ਉਹ ਠੀਕ ਹੋ ਸਕਦਾ ਨਾ ਹੋਵੇ ਆਪਾਂ ਬੈਠ ਕੇ ਵਿਚਾਰ ਕਰ ਲੈਂਦੇ ਹਾਂ ਅਤੇ ਜਦੋਂ ਵਿਚਾਰ ਸਤਿਗੁਰੂ ਨੇ ਬਾਣੀ ਅੰਦਰ ਇਸੇ ਲਈ ਦੋਨੋਂ ਲਫ਼ਜ਼ ਵਰਤ ਉੱਤੇ ਕਹਿਣ ਲੱਗੇ ਅਕਲ ਇਹ ਨਾ ਆਖੀਏ ਅਕਲ ਗਵਾਈਏ
बाद बाद दा मतलब हुंदा झगड़ा, बाद विवाद झगड़ा। अकल वह फायदा हुंदी है जिहड़ी बाद विवाद खत्म करे। तो सतगुरु कहिंदे ने वह अकल मिलदी कित्थों है, ना काशी मत उपजे, ना काशी मत जाए, सतगुरु मिले है मत उपजे, सतगुरु मिले है मत उपजे, ताए सो जी पाए, ताए सो जी पाए, नानक आखे, नानक आखे रहा है, नानक आखे रहा है। होर गल्ला शैतान, होर गल्ला शैतान, अकली साहिब सेविया, अकली साहिब सेविया, अकली पाईया समझांदा है। कहिंदा अकल दी लोड़ है, इसलिए तो रब दे नेड़े टुकण वाले नूं भी अकलमंद आखिया है। आपां पढ़ने आ, मेरे राम हर प्रभ के हैं याने, मेरे राम हम बारिक हर प्रभ के हैं याने। धन धन गुरु गुरु सतगुरु पादा, जिन हर उपदेश दे किए सियाने। अकलमंद अकल गुरु दिंदा है, जिहड़ी अकल गुरु दिंदा है ना उहदे नाल साहिब नूं सेव, मन दी मत छड्ड दे। अकल अकल दा फर्क समझ, बस ये जीवन दी सफलता दा राज है, ये राह है। तो बाकी दियां जिहड़ियां हंकार भरियां गल्लां ने, हंकार भरी अकल है भी मैं ही सियाणा, दूजे की गल ना सुन, ईवन रब की गुरु की गल भी ना सुननी, वो जिहड़ा है वह तो खेती जिनकी उजड़े खलवाड़े क्या था। इसलिए अपने जीवन की खेती नूं संभाल के रखने लई गुरु की मत तो ले आने, एक गल याद रखनी है। इन्हें शब्दों नाल फिमांदा जा चुका, फतेह बुलाओ, वाहिगुरु जी का खालसा, वाहिगुरु जी की फतेह।